ਅਸਲਾਮ ਵਾਲੇਕੁਮ ਜੀ, ਆ ਸਾਹਮਣੇ ਤੁਸੀਂ ਵੀਡੀਓ ਵੇਖੋ। ਇੱਥੇ ਕੋਕ ਦੀ ਗੱਡੀ ਨੂੰ ਪੂਰੀ ਆਵਾਮ ਨੇ ਲੁੱਟ ਲਿਆ ਹੋਇਆ। ਅੱਲਾ ਮਾਫ਼ ਕਰਿਆ ਪਾਕਿਸਤਾਨੀ ਆਵਾਮ ਦਾ ਹਾਲ। ਆ ਕੁਛ ਦਿਨ ਪਹਿਲਾਂ ਫੈਸਲਾਬਾਦ ਜਿਹੜਾ ਵੱਡਾ ਮਾਨ ਵਾਲਾ, ਉੱਥੇ ਇੱਕ ਹਾਦਸਾ ਹੋਇਆ ਸੀਗਾ। ਆ ਕੋਕ ਵਾਲੀ ਜਿਹੜੀ ਭਰੀ ਗੱਡੀ ਆ, ਇਹ ਕਿਸੇ ਗੱਡੀ ਦੇ ਨਾਲ ਟਕਰਾਈ ਸੀ ਅਤੇ ਡਰਾਈਵਰ ਭੱਜ ਗਿਆ ਸੀ ਗੱਡੀ ਮਾਰ ਕੇ। ਅਤੇ ਪਿੱਛੋਂ ਆਵਾਮ ਨੇ ਜਿਹੜਾ ਹਾਲ ਇਸ ਡਾਲੇ ਦਾ ਕੀਤਾ ਤੁਸੀਂ ਦੇਖ ਲਓ। ਪੂਰੀਆਂ ਬੋਤਲਾਂ ਹੀ ਆਵਾਮ ਲੁੱਟ ਕੇ ਲੈ ਗਈ ਆ। ਆ ਦੇਖੋ, ਜਿਹੜਾ ਆ ਰਿਹਾ ਭਾਵਾਂ ਮਾਈ ਆ, ਭਾਵਾਂ ਬਾਬਾ, ਭਾਵਾਂ ਬੱਚਾ ਆ, ਉਹ ਬੋਤਲਾਂ ਲਾਹ ਲਾ ਕੇ ਲਈ ਜਾਂਦਾ। ਕੋਈ ਪੁੱਛਣ ਦੱਸਣ ਵਾਲਾ ਕੋਈ ਨਹੀਂ ਇੱਥੇ। ਅਸਤਗਫਿਰੁੱਲਾਹ, ਕੋਈ ਹਾਲ ਨਹੀਂ ਇਹਨਾਂ ਪਾਕਿਸਤਾਨੀਆਂ ਦਾ। ਇਹਨਾਂ ਨੇ ਬਹੁਤ ਹੀ ਆਪਣਾ ਮਿਆਰ ਥੱਲੇ ਗਿਰਾ ਲਿਆ ਹੋਇਆ ਪਾਕਿਸਤਾਨੀਆਂ ਨੇ। ਹੁਣ ਬਾਹਰ ਦੀ ਆਵਾਮ ਇਹ ਵੀਡੀਓ ਵੇਖੇਗੀ, ਉਹ ਕਹੇਗੀ ਇਹ ਤਾਂ ਇੰਨੇ ਭੁੱਖੇ ਆ ਲੋਕ, ਇਹਨਾਂ ਦਾ ਹਾਲ ਦੇਖੋ, ਆਪਣੀ ਮੁਲਕ ਦੀਆਂ ਗੱਡੀਆਂ ਨੂੰ ਲੁੱਟੀ ਜਾਂਦੇ ਆ। ਆਹ ਦੇਖੋ, ਹੁਣ ਮਾਈ ਦੇ ਕਿਵੇਂ ਹੱਥਾਂ 'ਚ ਬੋਤਲਾਂ ਫੜ ਕੇ ਲਈ ਜਾਂਦੀ ਆ। ਆਹ ਬੰਦਾ ਦੇਖੋ ਕਿਵੇਂ ਕ੍ਰੇਟ ਲੈਗਾ ਚੁੱਕ ਕੇ। ਯਾਨੀ ਕਿ ਦੇਖਿਆ ਜਾਵੇ ਨਾ, ਜਿਹੜੇ ਬੰਦੇ ਦਾ ਦਾਅ ਲੱਗਿਆ ਨਾ, ਉਹ ਬੰਦਾ ਬੋਤਲਾਂ ਚੱਕ ਕੇ ਇੱਥੋਂ ਲੈ ਗਿਆ। ਆਹ ਦੇਖੋ, ਹੁਣ ਇੱਥੇ ਪੁਲਿਸ ਆ ਗਈ ਆ, ਅਤੇ ਜਿਹੜੇ ਆਵਾਮ ਨੇ ਬੋਤਲਾਂ ਚੱਕੀਆਂ ਸੀਗੀਆਂ ਉਹ ਹੁਣ ਇੱਥੇ ਸੁੱਟਣ ਲੱਗ ਗਏ ਅਤੇ ਇੱਥੋਂ ਭੱਜਣ ਲੱਗ ਗਏ ਆ। ਆਹ ਹਾਲ ਆ ਸਾਡੀ ਪਾਕਿਸਤਾਨੀ ਆਵਾਮ ਦਾ। ਜਿੰਨਾ ਹੋ ਸਕੇ ਇਸ ਵੀਡੀਓ ਨੂੰ ਸ਼ੇਅਰ ਕਰੋ ਅਤੇ ਮਿਹਰਬਾਨੀ ਕਰਿਆ ਕਰੋ, ਐਵੇਂ ਕਿਸੇ ਗਰੀਬ ਦਾ ਮਾਲ ਨਾ ਖਾਇਆ ਕਰੋ। ਚਲੋ ਗੱਡੀ ਲੱਗ ਗਈ, ਵਿਚਾਰੇ ਕੋਲ ਡਰਾਈਵਰ ਭੱਜ ਗਿਆ, ਤੁਸੀਂ ਇਹ ਤਾਂ ਕੰਮ ਨਾ ਕਰੋ ਨਾ, ਤੁਸੀਂ ਪੂਰੀ ਗੱਡੀ ਉਸਦੀ ਖਾਲੀ ਕਰਤੀ ਆ। ਆਹ ਦੇਖੋ, ਹਾਲਾਂਕਿ ਪੁਲਿਸ ਆ ਗਈ ਹੋਈ ਆ, ਇੱਕ ਦੋ ਬੰਦੇ ਨੂੰ ਫੜ ਵੀ ਲਿਆ ਹੋਇਆ, ਅਤੇ ਹਲੇ ਵੀ ਆਵਾਮ ਲੱਗੀ ਪਈ ਆ ਬੋਤਲਾਂ ਚੁੱਕਣ ਵਾਸਤੇ। ਇੱਧਰ ਦੇਖੋ, ਆ ਪੂਰੀ ਗੱਡੀ ਵਿਹਲੀ ਹੋ ਗਈ ਆ। ਜਾਓ ਪਾਕਿਸਤਾਨੀ, ਇੱਧਰ ਦੇਖੋ, ਬੱਚੇ ਦਾ ਕੰਮ ਦੇਖੋ, ਦੋ ਦੋ ਕ੍ਰੇਟ ਚੱਕ ਰਿਹਾ। ਬਹਿਰਲ ਯਾਰ, ਇਹਤਿਆਤ ਕਰਿਆ ਕਰੋ, ਇਹੋ ਜਿਹੇ ਕੰਮ ਨਹੀਂ ਕਰੀਦੇ ਹੁੰਦੇ। ਹੁਣ ਉਹ ਦੇਖੋ, ਉਹ ਮਾਈ ਲਈ ਜਾਂਦੀ ਬੋਤਲਾਂ ਚੱਕ ਕੇ, ਹਾਲਾਂਕਿ ਪੁਲਿਸ ਵਾਲਾ ਉਹਨੂੰ ਮਨਾ ਵੀ ਕਰ ਰਿਹਾ, ਤਾਂ ਫਿਰ ਵੀ ਨਹੀਂ ਹਟਦੀ ਪਈ। ਅੱਲਾ ਪਾਕ ਇਹਨਾਂ ਨੂੰ ਹਦਾਇਤ ਦੇਵੇ। ਆਹ ਸਾਡੇ ਪਾਕਿਸਤਾਨੀ ਦਾ ਹਾਲ ਆ। ਯਾਨੀ ਕਿ ਵੱਡਾ ਮਾਨ ਵਾਲਾ ਫੈਸਲਾਬਾਦ ਦੇ ਕੋਲ ਸ਼ਹਿਰ ਆ, ਉੱਥੇ ਗੱਡੀ ਲੱਗੀ ਸੀ ਕਿਸੇ ਗੱਡੀ ਦੇ ਵਿੱਚ, ਅਤੇ ਡਰਾਈਵਰ ਭੱਜ ਗਿਆ ਸੀਗਾ, ਅਤੇ ਆਵਾਮ ਨੇ ਆਹ ਹਾਲ ਕੀਤਾ ਗੱਡੀ ਦਾ। ਉਹਨਾਂ ਨੇ ਆਖਿਆ ਚਲੋ ਡਰਾਈਵਰ ਦਾ ਭੱਜ ਗਿਆ, ਗੱਡੀ ਖਾਲੀ ਖੜੀ ਆ, ਡਰਾਈਵਰ ਕੋਈ ਨਹੀਂ ਆਉਂਦਾ, ਅਤੇ ਇਹਨੂੰ ਸਾਰੀਆਂ ਉਹਦੀਆਂ ਕੋਕ ਦੀਆਂ ਬੋਤਲਾਂ ਕੱਢ ਲਓ ਵਿੱਚੋਂ। ਆ ਪੂਰੀ ਗੱਡੀ ਕੋਕ ਨਾਲ ਭਰੀ ਸੀ, ਯਾਨੀ ਕਿ ਸਪਰਾਈਟ, ਕੋਕਾ ਕੋਲਾ ਹੋ ਗਿਆ ਇਹਦੇ ਨਾਲ, ਅਤੇ ਆਵਾਮ ਸਾਰੀਆਂ ਬੋਤਲਾਂ ਹੀ ਚੁੱਕ ਕੇ ਲੈ ਗਈ ਆ। ਆਹ ਦੇਖੋ ਕਿੰਨਾ ਰਸ਼ ਇੱਥੇ ਪਿਆ ਹੋਇਆ, ਯਾਨੀ ਕਿ ਜਿਹੜਾ ਇੱਥੋਂ ਗੁਜ਼ਰਿਆ ਨਾ, ਉਹਨੇ ਵੇਖਿਆ ਵੀ ਆਵਾਮ ਇੱਥੋਂ ਬੋਤਲਾਂ ਚੱਕ ਰਹੀ ਆ, ਉਹ ਵੀ ਉਹ 'ਚ ਖਲੋ ਗਿਆ। ਲੋਕਾਂ ਨੇ ਗੱਡੀਆਂ ਖੜੀਆਂ ਕਰ ਕਰਕੇ ਬੋਤਲਾਂ ਵਿੱਚੋਂ ਕੱਢ ਕੇ ਲੋਕ ਆਪਣਾ ਲੈ ਗਏ ਆ। ਕੋਈ ਹਾਲ ਨਹੀਂ ਪਾਕਿਸਤਾਨ ਨੂੰ ਤੁਹਾਡਾ। ਇੱਧਰ ਦੇਖੋ, ਬੱਚੇ ਵੱਡੇ ਨਿੱਕੇ, ਮਾਈਆਂ ਹੋ ਗਈਆਂ, ਜਿਹੜਾ ਦੇਖੋ ਲੱਗਿਆ ਪਿਆ ਇੱਥੇ ਬੋਤਲਾਂ ਚੱਕਣ ਵਾਸਤੇ। ਆ ਪੁਲਿਸ ਵਾਲੇ ਹੁਣ ਭਜਾ ਰਹੇ ਇਹਨਾਂ ਨੂੰ। ਆਹ ਦੇਖੋ, ਤਾਂ ਵੀ ਨਹੀਂ ਆਵਾਮ ਹਟਦੀ ਪਈ। ਜਾਓ ਯਾਰ, ਐਵੇਂ ਕਰਦੇ ਜਿਵੇਂ ਇਹਨਾਂ ਨੇ ਕੋਈ ਚੀਜ਼ ਦੇਖੀ ਨਹੀਂ ਹੁੰਦੀ। ਅੱਲਾ ਨਾ ਕਰੇ ਕੱਲ੍ਹ ਨੂੰ ਤੁਹਾਡੇ ਨਾਲ ਵੀ ਐਵੇਂ ਕੰਮ ਹੋ ਸਕਦਾ, ਤੁਹਾਡੀ ਕੋਈ ਗੱਡੀ ਖਰਾਬ ਹੋ ਜਾਵੇ ਅਤੇ ਆਵਾਮ ਐਵੇਂ ਕੋਈ ਚੀਜ਼ ਚੱਕ ਕੇ ਲੈ ਜਾਵੇ, ਫਿਰ ਤੁਸੀਂ ਚੰਗੇ ਰਹੋਗੇ? ਚੰਗਾ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।